महान तपस्वी बाबा गुरदित्ता जी का प्रकाश उत्सव 10 दिसंबर 2016 नूं देश विदेश की संगत वालों कीरतपुर साहिब विखे उन्हां दे पावन याद विच बने गुरुद्वारा बाबा गुरदित्ता जी विखे वड्डे पद्धर ते मनाया गया। बाबा गुरदित्ता जी जिथे आप महान तपस्वी अते विद्वान होए हन उथे उन्हां नूं 6वीं पातशाही श्री गुरु हरगोबिंद साहिब दे वड्डे सपुत्र 7वीं पातशाही श्री गुरु हर राय जी दे पिता 5वें गुरु गुरु अर्जन देव जी दे पोतरे 4थे गुरु श्री गुरु रामदास जी दे पड़ पोतरे 9वें गुरु श्री गुरु तेग बहादुर जी दे प्राता अते तन तन गुरु गोबिंद सिंह जी दे ताया जी होण दा मान प्राप्त है। 8 दिसंबर 2016 तो शुरू होए अखंड पाठां दे भोग 10 दिसंबर नूं बाबा गुरदित्ता जी दी याद विच बड़े गुरुद्वारा बाबा गुरदित्ता जी विखे संपूर्ण धार्मिक रहू रीतां नाल पाए गए। वड्डी गिनती विच देश अते विदेश तो पहुंची संगत ने श्री गुरु ग्रंथ साहिब जी अगे नतमस्तक हो के उस अकाल पुरख दा आशीर्वाद प्राप्त किया। कीर्तन दरबार की शुरुआत भाई करमवीर सिंह जी हजूरी रागी तखत श्री केसगढ़ साहिब दे कीर्तनी जत्थे वल्लों रसभिन्न शब्द कीर्तन नाल कीती गई। भाई लवप्रीत सिंह जी वल्लों बाबा गुरदित्ता जी दे प्रकाश दिहाड़े ते संगत नाल गुरमत विचारां सांझियां कीतियां गईयां। बाबा गुरदित्ता जी दा प्रकाश दिहाड़ा बड़ी श्रद्धा भावना दे नाल मना रहे हैं। सतगुरु गुरु ग्रंथ साहिब महाराज जी दे अंदर दो तरह दे मनुखां दा जिक्र आउंदा है, इक आस्तक है दूसरा नास्तक है, एक मनमुख है एक सनमुख है, बेमुख है तो गुरमुख है, असंत है ते संत है, एक संसारी है एक निरंकारी है। पर इन दोनों का कदे भी आपस के मिलाप नहीं। भाई जगतार सिंह जी हजूरी रागी तखत श्री केसगढ़ साहिब दे कीर्तनी जत्थे वल्लों गुरबाणी कीर्तन राही संगत नूं गुरु शब्द नाल जोड़न दा सार्थक उपराला कीता गया। सेवादारा वालों संगत लई चाह मिठाइयां अते पकौड़ियां दा खुला लंगर निर्विघन जारी रखिया गया जो समागम दी समाप्ति तक चलदा रहा। भाई रशपाल सिंह जी ने भी अपने जत्थे समेत कीर्तन दी अमुल बख्शीश नूं संगत नाल सांझा कीता। समुचे प्रोग्राम की कारवाई नूं महान धार्मिक शख्सियत ज्ञानी गुरवंत सिंह अते भाई लवप्रीत सिंह जी बहुत ही सूझबूझ नाल चला रहे सन। सिंह साहिब ज्ञानी मल सिंह जी जथेदार तखत श्री केसगढ़ साहिब भाई फूला सिंह जी हेड ग्रंथी अते भाई अमरजीत सिंह चावला उचेचे तौर ते इस समागम विच पहुंचे। भाई मनिंदरजीत सिंह जी श्रीनगर वालियां दे कीर्तनी जत्थे ने कोई एक घंटे तक गुरबाणी दे रसभिन्ने कीर्तन राही संगत नूं निहाल कीता। मैं मिलना चाहता अपने जीत जदारा नू, मैं चारे पुत क्यों वारे जरा विचारे ओ, मैं चारे पुत क्यों वारे जरा विचारे ओ, मेरे लाला दे नाल रह के रात गुजारे ओ, मेरे लाला दे नाल रह के रात गुजारे ओ, के चले हो सरहंद नू मेरे प्यारे ओ, के चले हो सरहंद नू मेरे प्यारे ओ,
ਤੇਰੇ ਲਾਲਾਂ ਦੇ ਨਾਲ ਰਹਿ ਕੇ ਰਾਤ ਗੁਜ਼ਾਰਿਓ। ਪ੍ਰੋਗਰਾਮ ਨੂੰ ਪ੍ਰਭਾਵਸ਼ਾਲੀ ਬਣਾਉਣ ਲਈ ਭਾਈ ਮੁਖਤਿਆਰ ਸਿੰਘ ਮੈਨੇਜਰ, ਤਖ਼ਤ ਸ੍ਰੀ ਕੇਸਗੜ੍ਹ ਸਾਹਿਬ, ਹਰਜਿੰਦਰ ਸਿੰਘ ਪੱਟੀ ਮੀਤ ਮੈਨੇਜਰ, ਸਰਦਾਰ ਅਮਰਜੀਤ ਸਿੰਘ, ਸਰਦਾਰ ਅਜੈਬ ਸਿੰਘ, ਸਰਦਾਰ ਬਲਜਿੰਦਰ ਸਿੰਘ, ਸਰਦਾਰ ਤਰਲੋਚਨ ਸਿੰਘ ਅਤੇ ਭਾਈ ਚੰਨਨ ਸਿੰਘ ਹੈੱਡ ਗ੍ਰੰਥੀ, ਗੁਰਦੁਆਰਾ ਬਾਬਾ ਗੁਰਦਿੱਤਾ ਜੀ ਦਾ ਅਹਿਮ ਯੋਗਦਾਨ ਰਿਹਾ। ਕਥਾਵਾਚਕ ਗਿਆਨੀ ਗੁਰਵੰਤ ਸਿੰਘ ਜੀ ਨੇ ਵੀ ਮੰਚ ਤੋਂ ਆਪਣੇ ਸੰਬੋਧਨ ਵਿੱਚ ਬਾਬਾ ਗੁਰਦਿੱਤਾ ਜੀ ਦੇ ਪ੍ਰਕਾਸ਼ ਦਿਹਾੜੇ ਤੇ ਚਾਨਣਾ ਪਾਇਆ। ਬਾਬਾ ਗੁਰਦਿੱਤਾ ਦੀਨ ਦੁਨੀ ਦਾ ਟਿੱਕਾ, ਜੋ ਵਰ ਮੰਗਿਆ ਸੋਈ ਦਿੱਤਾ, ਸਮੂਹ ਸੰਤ ਕਹਿ ਦੋ ਸਤਨਾਮ ਸ੍ਰੀ ਵਾਹਿਗੁਰੂ। ਅੱਜ ਦੁਕਾਨਦਾਰ ਜਿਨ੍ਹਾਂ ਉੱਤੇ ਸਤਿਗੁਰ ਦੀ ਅਪਾਰ ਬਖਸ਼ਿਸ਼ ਹੈ, ਬਾਬਾ ਗੁਰਦਿੱਤਾ ਜੀ ਦੀ। ਬਾਬਾ ਗੁਰਦਿੱਤਾ ਜੀ ਦਾ ਜਨਮ ਸੰਮਤ 1670, ਜੋ ਕਿ ਜਿਨ੍ਹਾਂ ਦੀ ਮਾਤਾ ਦੰਨਾ ਦਮੋਦਰੀ ਹੈ, ਪਿਤਾ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ, ਜੋ ਗੁਰਬਾਣੀ ਵਿੱਚ ਕਿਰਪਾਨੂ ਸ਼ਬਦ ਆਉਂਦਾ ਹੈ, ਧਨ ਜਨਨੀ ਜਿਨ ਜਾਇਆ ਧਨ ਪਿਤਾ ਪ੍ਰਧਾਨ। ਭਾਈ ਸਤਨਾਮ ਸਿੰਘ ਕਵੀਸ਼ਰ ਦੇ ਜਥੇ ਨੇ ਬਾਬਾ ਜੀ ਦੇ ਜੀਵਨ ਇਤਿਹਾਸ ਨੂੰ ਦਰਸਾਉਂਦੀ ਕਵੀਸ਼ਰੀ ਭੇਂਟ ਕੀਤੀ। ਜੀ ਦਾਦਾ ਨੇੜੇ ਹੋ ਕੇ ਸੁਣਾ ਲਾ ਬਾਤ ਨਸੀਬਾਂ ਦੀ, ਇਹ ਤਾਈਓ ਮੇਰੇ ਦਰ ਤੇ ਸੀਸ ਝੁਕਾਵਾਂ ਮੈਂ, ਵੇਖ ਕਰੇ ਤਾਂ ਦੁਨੀਆ ਨਵੀਂ ਵਸਾਵਾਂ ਮੈਂ। ਜੀ ਦਾਦਾ ਵੇਖ ਕਰੇ ਤਾਂ ਦੁਨੀਆ ਨਵੀਂ ਵਸਾਵਾਂ ਮੈਂ। ਕਰਿਆ ਬੰਦਾ ਕਿਸੇ ਇੱਕ ਬਾਲਕ ਕਵੀਸ਼ਰ ਨੇ ਵੀ ਗੁਰੂ ਇਤਿਹਾਸ ਦਾ ਹਵਾਲਾ ਦਿੰਦੇ ਹੋਏ ਕਵੀਸ਼ਰੀ ਰਾਹੀਂ ਸੰਗਤ ਨੂੰ ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹਿਣ ਲਈ ਪ੍ਰੇਰਿਆ। ਪ੍ਰਿੰਸੀਪਲ ਸੁਰਿੰਦਰ ਸਿੰਘ ਜੀ ਨੇ ਬਾਬਾ ਗੁਰਦਿੱਤਾ ਜੀ ਦੇ ਜੀਵਨ ਸੰਬੰਧੀ ਵਿਸਥਾਰ ਪੂਰਵਕ ਜਾਣਕਾਰੀ ਦਿੱਤੀ। ਭਾਈ ਜਸਵੀਰ ਸਿੰਘ ਦੇ ਢਾਡੀ ਜਥੇ ਵੱਲੋਂ ਵੀ ਬੀਰਸੀ ਵਾਰਾਂ ਰਾਹੀਂ ਸੰਗਤ ਨੂੰ ਨਿਹਾਲ ਕੀਤਾ ਗਿਆ। ਨਿੱਕੀਆਂ ਬਾਲਣੀਆਂ ਦੇ ਜਥੇ ਵੱਲੋਂ ਪੇਸ਼ ਕੀਤੀਆਂ ਢਾਡੀ ਵਾਰਾਂ ਨੂੰ ਵੀ ਲੋਕੀ ਚਿਰਾਂ ਤੱਕ ਯਾਦ ਰੱਖਣਗੇ। ਹਜ਼ਾਰਾਂ ਦੀ ਗਿਣਤੀ ਵਿੱਚ ਸੰਗਤ ਇਸ ਪਾਵਨ ਅਸਥਾਨ ਤੇ ਆਪਣੀ ਸ਼ਰਧਾ ਦਾ ਇਜ਼ਹਾਰ ਕਰਨ ਲਈ ਪਹੁੰਚਦੀ ਹੈ। ਗੁਰੂ ਦੀ ਸੰਗਤ ਵੱਲੋਂ ਇੱਕ ਸਾਲ ਵਿੱਚ ਗੁਰਦੁਆਰਾ ਬਾਬਾ ਗੁਰਦਿੱਤਾ ਜੀ ਵਿਖੇ ਜੁਗੋ ਜੁਗ ਅਟਲ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਵਿੱਤਰ ਬਾਣੀ ਦੇ ਲਗਭਗ 3000 ਦੇ ਕਰੀਬ ਅਖੰਡ ਪਾਠਾਂ ਦੇ ਭੋਗ ਪਾਏ ਜਾਂਦੇ ਹਨ ਅਤੇ ਸ਼ਰਧਾਲੂ ਪਰਿਵਾਰਾਂ ਨੂੰ ਸ੍ਰੀ ਅਖੰਡ ਪਾਠ ਸਾਹਿਬ ਦੇ ਪਾਵਨ ਕਾਰਜ ਨੂੰ ਨੇਪਰੇ ਚਾੜਨ ਲਈ ਲਗਭਗ 2.5 ਸਾਲ ਤੱਕ ਇੰਤਜ਼ਾਰ ਕਰਨਾ ਪੈਂਦਾ ਹੈ। ਇਸ ਪਾਵਨ ਅਸਥਾਨ ਤੇ ਸੰਗਤ ਦੇ ਠਹਿਰਨ ਲਈ ਢੁਕਵਾਂ ਪ੍ਰਬੰਧ ਹੈ। ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਵੱਲੋਂ 20 ਰੁਪਏ ਨਾਲ ਸ਼ੁਰੂ ਕੀਤਾ ਗਿਆ ਲੰਗਰ ਸੇਵਾਦਾਰਾਂ ਵੱਲੋਂ ਸੰਗਤ ਲਈ ਬਹੁਤ ਹੀ ਸ਼ਰਧਾ ਪੂਰਵਕ ਢੰਗ ਨਾਲ ਵਰਤਾਇਆ ਗਿਆ। ਇਸ ਕਾਰਜ ਲਈ ਲੰਗਰ ਬਣਾਉਣ ਅਤੇ ਜੂਠੇ ਬਰਤਨ ਸਾਫ ਕਰਨ ਵਾਲਿਆਂ ਦਾ ਵੀ ਅਹਿਮ ਯੋਗਦਾਨ ਰਿਹਾ। ਗੁਰਦੁਆਰਾ ਬਾਬਾ ਗੁਰਦਿੱਤਾ ਜੀ ਦੇ ਅਨੰਦ ਸੇਵਕ ਅਤੇ ਦੁਕਾਨਾਂ ਚਲਾ ਕੇ ਪਰਿਵਾਰ ਦਾ ਪਾਲਣ ਪੋਸ਼ਣ ਕਰਨ ਵਾਲੇ ਸਮੂਹ ਦੁਕਾਨਦਾਰ ਵਿਸ਼ੇਸ਼ ਵਧਾਈ ਦੇ ਪਾਤਰ ਹਨ, ਜੋ ਹਰ ਸਾਲ ਇਸ ਪਵਿੱਤਰ ਦਿਹਾੜੇ ਤੇ ਆਪਣੀਆਂ ਦੁਕਾਨਾਂ ਬੰਦ ਰੱਖ ਕੇ ਤਨ ਮਨ ਅਤੇ ਧਨ ਨਾਲ ਵੱਡਾ ਯੋਗਦਾਨ ਪਾਉਂਦੇ ਹਨ। ਬਾਬਾ ਗੁਰਦਿੱਤਾ ਜੀ ਦੇ ਪਾਵਨ ਅਸਥਾਨ ਤੇ ਹਾਜ਼ਰੀਆਂ ਭਰਨ ਵਾਲੀ ਸੰਗਤ ਪੀਰ ਸਾਈ ਬੁੱਢਣ ਸ਼ਾਹ ਦੇ ਦਰਬਾਰ ਤੇ ਵੀ ਹਾਜ਼ਰੀ ਭਰਨ ਨੂੰ ਯਾਤਰਾ ਸਫਲ ਹੋ ਗਈ ਸਮਝਦੀਆਂ ਹਨ। ਅੰਤ ਵਿੱਚ ਸਰਦਾਰ ਅਵਤਾਰ ਸਿੰਘ ਗੋਬਿੰਦਪੁਰੀ ਨੇ ਬਾਬਾ ਗੁਰਦਿੱਤਾ ਜੀ ਦੇ ਅਵਤਾਰ ਪੁਰਬ ਤੇ ਵਧਾਈ ਪੇਸ਼ ਕਰਦੇ ਹੋਏ ਕਿਹਾ ਕਿ ਧੰਨ ਧੰਨ ਬਾਬਾ ਗੁਰਦਿੱਤਾ ਜੀ, ਦੀਨ ਦੁਨੀ ਦੇ ਟਿੱਕਾ ਜੀ, ਜੋ ਵਰ ਮੰਗਿਆ ਸੋ ਵਰ ਦਿੱਤਾ ਜੀ। ਧੰਨ ਧੰਨ ਬਾਬਾ ਗੁਰਦਿੱਤਾ ਜੀ ਦਾ ਭਗਤੀ ਅਤੇ ਸ਼ਕਤੀ ਸਥਲ ਕੀਰਤਪੁਰ ਸਾਹਿਬ ਵਿਖੇ ਸਥਿਤ ਹੈ, ਜਿੱਥੇ ਹਰ ਸਾਲ 10 ਦਸੰਬਰ ਨੂੰ ਦੇਸ਼ ਵਿਦੇਸ਼ ਦੀ ਸੰਗਤ ਵੱਲੋਂ ਉਹਨਾਂ ਦਾ ਅਵਤਾਰ ਦਿਹਾੜਾ ਬਹੁਤ ਹੀ ਧੂਮ ਨਾਲ ਮਨਾਇਆ ਜਾਂਦਾ ਹੈ। ਇਸ ਸਾਲ ਵੀ ਇਸ ਮੇਲੇ 'ਤੇ ਦੇਸ਼ ਵਿਦੇਸ਼ ਦੀ ਸੰਗਤ ਨੇ
ਬਹੁਤ ਵੱਡੀ ਗਿਣਤੀ ਵਿੱਚ ਸ਼ਮੂਲੀਅਤ ਕੀਤੀ। ਮੈਂ ਆਪਣੇ ਸਮੁੱਚੇ ਪਰਿਵਾਰ ਵੱਲੋਂ ਬਾਬਾ ਗੁਰਦਿੱਤਾ ਜੀ ਦੇ ਪ੍ਰਕਾਸ਼ ਦਿਹਾੜੇ 'ਤੇ ਸਮੂਹ ਸੰਗਤ ਨੂੰ ਬਹੁਤ ਬਹੁਤ ਮੁਬਾਰਕਬਾਦ ਪੇਸ਼ ਕਰਦਾ ਹਾਂ। ਵਾਹਿਗੁਰੂ ਸਭ ਨੂੰ ਚੜ੍ਹਦੀਆਂ ਕਲਾਂ 'ਚ ਰੱਖੇ।